ਤਾਂ ਬੋਰਡ ਦੇ ਵਿੱਚ ਸਵਾਰੀ ਆਰਐਫ ਦੀ ਟੀਮ ਸਾਡੇ ਨਾਲ ਆ ਤਾਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ ਤੁਹਾਨੂੰ ਦੱਸਦੀ ਹੈ ਕਿ ਇੱਥੇ ਸਭ ਤੋਂ ਵੱਡਾ ਜਿਹੜਾ ਪਾੜ ਪਿਆ ਸੀ ਜਗਤਪੁਰ ਟਾਂਡਾ ਦਾ ਤਾਂ ਉਹ ਸੰਗਤਾਂ ਦੇ ਵੱਲੋਂ ਕੰਪਲੀਟ ਕਰ ਲਿਆ ਕਵਲਪ੍ਰੀਤ ਸਿੰਘ ਕਾਕੀ ਸਾਬਕਾ ਚੇਅਰਮੈਨ ਅਤੇ ਪਗੜੀ ਸੰਭਾਲ ਜੱਟਾ ਲਹਿਰ ਦੇ ਸਰਪ੍ਰਸਤ ਉਹਨਾਂ ਦੇ ਵੱਲੋਂ ਇਲਾਕੇ ਦੇ ਲੋਕਾਂ ਨੂੰ ਆਵਾਜ਼ ਦਿੱਤੀ ਗਈ ਸੀ ਤਾਂ ਇਲਾਕੇ ਦੇ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਗਏ ਨਿਰੰਤਰ ਦਿਨ ਰਾਤ ਸੇਵਾ ਨਿਭਾਈ ਇਲਾਕੇ ਦੇ ਲੋਕਾਂ ਨੇ ਨੌਜਵਾਨਾਂ ਨੇ ਬੜੀ ਹਿੰਮਤ ਦਿਖਾਈ ਪਿੰਡਾਂ ਦੇ ਪਿੰਡ ਟਰਾਲੀਆਂ ਭਰ ਭਰ ਇੱਥੇ ਪਹੁੰਚ ਗਏ ਜ਼ਿਲ੍ਹੇ ਦੇ ਵਿੱਚੋਂ ਬਹੁਤ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚੇ ਜਕਾਰਿਆਂ ਦੀ ਗੂੰਜ ਦੇ ਨਾਲ ਅੱਜ ਵੀ ਲਗਾਤਾਰ ਸੇਵਾ ਨਿਭਾ ਰਹੇ ਨੇ ਤੁਸੀਂ ਦੇਖ ਸਕਦੇ ਹੋ ਨੌਜਵਾਨ ਤਾਂ ਇੱਥੇ ਜਿਹੜਾ ਕਿ ਬਹੁਤ ਹਿੰਮਤ ਦਿਨ ਰਾਤ ਇੱਕ ਕਰ ਦਿੱਤਾ ਦੇਰ ਰਾਤ ਤੱਕ ਵੀ ਇਸੇ ਤਰ੍ਹਾਂ ਹੀ ਸੇਵਾ ਨਿਰੰਤਰ ਜਾਰੀ ਰਹੀ ਤਾਂ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਦੱਸ ਦਿੰਦੇ ਹਾਂ ਹੁਣ ਕਿ ਇੱਥੇ ਜਿਹੜਾ ਪਾੜ 60 ਫੁੱਟ ਦਾ ਸੀ ਉਹਨੂੰ ਪੂਰਨ ਕੰਪਲੀਟ ਕਰ ਲਿਆ ਗਿਆ ਤੁਸੀਂ ਦੇਖ ਸਕਦੇ ਹੋ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਬਹੁਤ ਵੱਡੀ ਹਿੰਮਤ ਹੈ ਇੱਥੇ ਨੌਜਵਾਨਾਂ ਦੀ ਲਗਾਤਾਰ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਨੇ ਬਹੁਤ ਵੱਡੀ ਹਿੰਮਤ ਦਿਖਾਈ ਗਰਾਊਂਡ ਜ਼ੀਰੋ ਤੇ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਸਾਡੇ ਨੌਜਵਾਨਾਂ ਨੇ ਬਹੁਤ ਤਗੜੀ ਹਿੰਮਤ ਦਿਖਾਈ ਜਿਹਦੇ ਵਿੱਚ ਆਣ ਕੇ ਉਹਨਾਂ ਨੇ ਸਾਰਾ ਘਰ ਬਾਰ ਦਾ ਕੰਮ ਛੱਡ ਕੇ ਸੰਯੋਗ ਦਿੱਤਾ ਤੁਸੀਂ ਬਣਨ ਵਿੱਚ ਬਹੁਤ ਤਗੜੀ ਮਿਹਨਤ ਕੀਤੀ ਅਸੀਂ ਬਹੁਤ ਬਹੁਤ ਇਲਾਕੇ ਦੇ ਧੰਨਵਾਦੀ ਹਾਂ ਜਿਹਨਾਂ ਨੇ ਇਹ ਕੰਮ ਕੀਤੇ ਪਰਮਾਤਮਾ ਚੜ੍ਹਦੀ ਕਲਾ ਕਰੇ ਇਹਨਾਂ ਸਿੰਘਾਂ ਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੀ ਧੂਸੀ ਸਾਡੇ ਪ੍ਰਤਾਪ ਸਿੰਘ ਕੈਰੋਂ ਜੀ ਨੇ ਬਣਵਾਈ ਸੀ ਉਸ ਤੋਂ ਬਾਅਦ ਇਸ ਧੂਸੀ ਦੀ ਅੱਜ ਤੱਕ ਕਦੀ ਕੋਈ ਰਿਪੇਅਰ ਨਹੀਂ ਹੋਈ ਅਸੀਂ ਆਪਣੇ ਮੁੱਖ ਮੰਤਰੀ ਕੋਲ ਇਹ ਮੰਗ ਕਰਦੇ ਹਾਂ ਵੀ ਖਾਸ ਕਰਕੇ ਸਾਡਾ ਇਹ ਬੇਟ ਦਾ ਇਲਾਕਾ ਆ ਜੋ ਇੱਥੇ ਵਾਰ ਵਾਰ ਹੜ੍ਹ ਆਉਂਦੇ ਨੇ ਅਤੇ ਪਾੜ ਪੈਂਦੇ ਨੇ ਕਾਈਂਡਲੀ ਇੱਥੇ ਖਾਸ ਕਰਕੇ ਗੌਰ ਫਰਮਾਈ ਜਾਵੇ ਅਤੇ ਇਹ ਧੂਸੀ ਬੰਨ ਜਿਹੜਾ ਦੁਬਾਰਾ ਵਧੀਆ ਤਰੀਕੇ ਨਾਲ ਪੱਥਰ ਦਾ ਜਾਲ ਵਸਾ ਕੇ ਅਤੇ ਬਣਾਇਆ ਜਾਵੇ ਜਿਹੜੇ ਘਰ ਬਰਬਾਦ ਹੋਣ ਤੋਂ ਬਚਣ ਗਾੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਜਾਂ ਫਸਲਾਂ ਇਹ ਤਬਾਹ ਹੋਣ ਤੋਂ ਬਚਣ ਛੇਵਾਂ ਦਰਿਆ ਚਲੋ ਸੱਚਾ ਦਰਿਆ ਵਗਦਾ ਨਸ਼ੇ ਦਾ ਪਰ ਜਿਹੜੀ ਆਹ ਹਿੰਮਤ ਹੈ ਇਹ ਵੀ ਨੌਜਵਾਨਾਂ ਵਿੱਚ ਬੜੀ ਉਤਸ਼ਾਹ ਵਾਲੀ ਗੱਲ ਹੈ ਵੀ ਆਪਣਾ ਮੋਬਾਈਲ ਏਰੀਆ ਜਿੱਦਾਂ ਲੋਕ ਮੋਬਾਈਲਾਂ ਵਿੱਚ ਬਿਜ਼ੀ ਸੀ ਸਾਰਾ ਆਪਣਾ ਘਰ ਦਾ ਕੰਮ ਕਾਰ ਛੱਡ ਕੇ ਅੱਜ ਇਸ ਮੋਰਚੇ 'ਤੇ ਲੱਗੇ ਆ ਹਰ ਇੱਕ ਬੰਦਾ ਆਪੋ ਆਪਣੀ ਜ਼ਿੰਮੇਵਾਰੀ ਸਮਝਣ ਡਿਆ ਕਿਸੇ ਨੇ ਕੋਈ ਮੋਬਾਈਲ ਨਹੀਂ ਚਲਾਇਆ ਕਿਸੇ ਨੇ ਕੋਈ ਵੀਡੀਓ ਨਹੀਂ ਬਣਾਈ ਇਹੋ ਜਿਹੇ ਹੁੰਦੇ ਜਿਹਦੇ ਵੀ ਸਿਰਫ ਆਪਣੇ ਕੰਮ ਨੂੰ ਸੋਚਿਆ ਵੀ ਅਸੀਂ ਆਹ ਕੰਮ ਵਾਸਤੇ ਆਏ ਹਾਂ ਉਹਨੂੰ ਪੂਰਾ ਕਰਕੇ ਹੀ ਜਾਣਾ ਵਾ ਤਾਕੀ ਦੀ ਬਹੁਤ ਵੱਡੀ ਦੇਣ ਹੈ ਇਸ ਏਰੀਏ ਜਿਹੜਾ ਉਹਨਾਂ ਨੇ 5 ਦਿਨ ਤੋਂ ਪਹਿਲਾਂ ਕੰਮ ਸ਼ੁਰੂ ਕੀਤਾ ਹੈ ਅੱਜ ਉਹਨਾਂ ਨੇ ਫਤਿਹ ਕਰ ਲਿਆ ਹੈ ਉਹਨਾਂ ਦੇ ਇੱਕ ਬੁਲਾਰੇ ਆਵਾਜ਼ ਦੇ ਉੱਤੇ ਕੌਲ ਦੇ ਉੱਤੇ ਪੂਰਾ ਏਰੀਆ ਗੁਰਦਾਸਪੁਰ ਅੰਮ੍ਰਿਤਸਰ ਤੋਂ ਲੋਕਾਂ ਨੇ ਮਿੱਟੀ ਲਿਆ ਕੇ ਸੁੱਟ ਦਿੱਤੀ ਹੈ ਭਰੀ ਨਹੀਂ ਜਾਣ ਦੀ ਪਿੱਛੇ ਬੋਰੀਆਂ ਦੀ ਜੇ ਭਰ ਵੀ ਦੇਣਾ ਕਿਤੇ ਹੁਣ ਮੈਂ ਆਲੇ ਦੁਆਲੇ ਸੁੱਟਣੀ ਪੈਣੀ ਹੈ ਜਿਹਨਾਂ ਨੌਜਵਾਨ ਨਸ਼ੇੜੀ ਕਿਹਾ ਗਿਆ ਅੱਜ ਉਹ ਪੰਜਾਬ ਦੇ ਨੌਜਵਾਨ ਵੇਖੋ ਆਪਣੇ ਸਿਰ 'ਤੇ ਬੋਰੀਆਂ ਰੱਖ ਰੱਖ ਕੇ ਅਤੇ ਇਹ ਬੰਨ ਪੂਰੇ ਇੱਕ ਬੰਨ ਨਹੀਂ ਦੋ ਬੰਨ ਪਹਿਲੇ ਪੂਰੇ ਤੀਜੇ ਬੰਨ ਨੂੰ ਇਹ ਪੂਰਨ ਆਏ ਆ ਤਾਂ ਵੇਖੋ ਨੌਜਵਾਨ ਜਿਹੜੇ ਅੰਦਰ ਬੈਠੇ ਆ ਇਹਨਾਂ ਜਾਲ ਹੈ ਨਹੀਂ ਸਾਡੇ ਕੋਲ ਉੱਧਰ ਜਾਲ ਆ ਸਾਨੂੰ ਸੰਗਤਾਂ ਕੋਲ ਜਾਲ ਨਹੀਂ ਇਹਨਾਂ ਨੇ ਆਪਣੇ ਪੈਰਾਂ 'ਤੇ ਰੱਖ ਰੱਖ ਕੇ ਥੱਲੇ ਤੱਕ ਬੋਰੀਆਂ ਛੱਡ ਕੇ 20 ਫੁੱਟ 25 ਫੁੱਟ ਪਾਣੀ ਆ ਅਤੇ ਪੈਰਾਂ ਨਾਲ ਨੱਪ ਨੱਪ ਕੇ ਇਹ ਜਵਾਬ ਕੀਤਾ ਮੈਂ ਨੌਜਵਾਨ ਦੇ ਜਿਹੜੇ ਨਮਸਕਾਰ ਕਰਦਾ ਨੌਜਵਾਨ ਜਿਹੜੇ ਇੰਨਾ ਕੰਮ ਕੀਤਾ ਬੜੀ ਖੁਸ਼ੀ ਦੀ ਗੱਲ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਤੁਸੀਂ ਮੰਨ ਦੇ ਪਾੜ ਪਿਆ ਸੀਗਾ 300 ਫੁੱਟ ਚੌੜਾ 30 ਫੁੱਟ ਡੂੰਘਾ ਜਦੋਂ ਇਹ ਪਾੜ ਪਿਆ ਸੀਗਾ 17 ਅਗਸਤ ਨੂੰ ਇਹਨੂੰ ਆਪਾਂ ਭਰਨਾ ਸ਼ੁਰੂ ਕੀਤਾ ਸੀਗਾ ਸਾਨੂੰ ਕਿਹਾ ਗਿਆ ਕਿ ਬਈ ਇਹ 2-3 ਹਫ਼ਤੇ ਇਹਨੂੰ ਪਾੜ ਬਣਨ 'ਚ ਲੱਗਣੇ ਆ ਠੇਕੇਦਾਰਾਂ ਨੇ ਆ ਕੇ ਕਿਹਾ ਉਹਨਾਂ ਨੂੰ ਬੁਲਾਇਆ ਸਾਡੇ ਮਹਿਕਮੇ ਦੇ ਅਧਿਕਾਰੀ ਸੰਗਤ ਸਾਡੇ ਕੋਲ ਆਏ ਉਹਨਾਂ ਨੇ ਕਿਹਾ ਜੀ ਤੁਸੀਂ ਸਾਡੀ ਡਿਊਟੀ ਲਾਓ ਅਸੀਂ ਇਹਨੂੰ ਪੂਰਾ ਕਰਾਂਗੇ ਅਤੇ ਅੱਜ ਤੀਜਾ ਦਿਨ ਚੱਲਦਾ ਪਿਆ ਹੈਗਾ ਜਦੋਂ ਇਹਨਾਂ ਨੇ ਇਹ ਪਾੜ ਜਿਹੜਾ ਪੂਰਾ ਕਰਤਾ ਰਿਕਾਰਡ ਟਾਈਮ 'ਚ ਪੂਰਾ ਹੋਇਆ ਹੈਗਾ ਬਹੁਤ ਬੜੀ ਤਰਾਸਦੀ ਜਿਹੜੀ ਗੁਰਦਾਸਪੁਰ ਜ਼ਿਲ੍ਹੇ 'ਚ ਆਉਣ ਲੱਗੀ ਸੀਗੀ ਉਹਨਾਂ ਨੇ ਇੱਕ ਵਾਰੀ ਡੱਕ ਲਈ ਹੈਗੀ Thank you.
ਸ੍ਰੀਕਾਲ ਜੀ, ਤੁਸੀਂ ਦੇਖ ਰਹੇ ਹੋ KRT ਨਿਊਜ਼ ਨੈਟਵਰਕ ਤੇ ਮੈਂ ਹਾਂ ਜਤਿੰਦਰ ਸੋਢੀ। ਬੋਰਡ ਦੇ ਵਿੱਚ ਲੈ ਚੱਲਦੇ ਹਾਂ ਗਰਾਊਂਡ ਜ਼ੀਰੋ ਦੀ ਰਿਪੋਰਟ ਜਿਹੜੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜਿਹੜਾ ਤੁਸੀਂ ਬੰਨ ਤੇ ਸਭ ਤੋਂ ਵੱਡਾ ਪਹਾੜ ਜਿਹੜਾ ਪਿਆ ਸੀ ਜਗਤਪੁਰ ਟਾਂਡਾ ਦਾ, ਤਾਂ ਉਹ ਪੰਜਾਬੀਆਂ ਦੇ ਵੱਲੋਂ ਕੰਪਲੀਟ ਕਰ ਲਿਆ ਗਿਆ। ਦਿਨ ਰਾਤ ਅਣਥੱਕ ਮਿਹਨਤ ਕੀਤੀ, ਵੱਡੀ ਹਿੰਮਤ ਜਿਹੜੀ ਪੰਜਾਬੀਆਂ ਨੇ ਦਿਖਾਈ। ਗਰਾਊਂਡ ਜ਼ੀਰੋ ਦੀ ਰਿਪੋਰਟ ਜਿਹੜੀ ਤੁਹਾਨੂੰ ਦਿਖਾਵਾਂਗੇ। ਇਸ ਟਾਈਮ ਬੋਰਡ ਦੇ ਵਿੱਚ ਸਵਾਰ DRF ਦੀ ਟੀਮ ਸਾਡੇ ਨਾਲ ਆ, ਤਾਂ ਗਰਾਊਂਡ ਜ਼ੀਰੋ ਤੋਂ ਰਿਪੋਰਟ ਤੁਹਾਨੂੰ ਦਿਖਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਥੇ ਸਭ ਤੋਂ ਵੱਡਾ ਜਿਹੜਾ ਪਹਾੜ ਪਿਆ ਸੀ ਜਗਤਪੁਰ ਟਾਂਡਾ ਦਾ, ਤਾਂ ਉਹ ਸੰਗਤਾਂ ਦੇ ਵੱਲੋਂ ਕੰਪਲੀਟ ਕਰ ਲਿਆ। ਕਮਲਪ੍ਰੀਤ ਸਿੰਘ ਕਾਕੀ, ਸਾਬਕਾ ਚੇਅਰਮੈਨ ਅਤੇ ਪਗੜੀ ਸੰਭਾਲ ਜੱਟਾ ਲਹਿਰ ਦੇ ਸਰਪ੍ਰਸਤ, ਉਹਨਾਂ ਦੇ ਵੱਲੋਂ ਇਲਾਕੇ ਦੇ ਲੋਕਾਂ ਨੂੰ ਆਵਾਜ਼ ਦਿੱਤੀ ਗਈ ਸੀ, ਤਾਂ ਇਲਾਕੇ ਦੇ ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਗਏ। ਨਿਰੰਤਰ ਦਿਨ ਰਾਤ ਸੇਵਾ ਨਿਭਾਈ ਇਲਾਕੇ ਦੇ ਲੋਕਾਂ ਨੇ, ਨੌਜਵਾਨਾਂ ਨੇ ਬੜੀ ਹਿੰਮਤ ਦਿਖਾਈ, ਪਿੰਡਾਂ ਦੇ ਪਿੰਡ ਟਰਾਲੀਆਂ ਭਰ ਭਰ ਇੱਥੇ ਪਹੁੰਚ ਗਏ। ਜ਼ਿਲ੍ਹੇ ਦੇ ਵਿੱਚੋਂ ਬਹੁਤ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਪਹੁੰਚੇ, ਜੈਕਾਰਿਆਂ ਦੀ ਗੂੰਜ ਦੇ ਨਾਲ ਅੱਜ ਵੀ ਲਗਾਤਾਰ ਸੇਵਾ ਨਿਭਾ ਰਹੇ ਨੇ, ਤੁਸੀਂ ਦੇਖ ਸਕਦੇ ਹੋ ਨੌਜਵਾਨ। ਤਾਂ ਇੱਥੇ ਜਿਹੜਾ ਕਿ ਬਹੁਤ ਹਿੰਮਤ ਦਿਨ ਰਾਤ ਇੱਕ ਕਰ ਦਿੱਤਾ, ਦੇਰ ਰਾਤ ਤੱਕ ਵੀ ਇਸੇ ਤਰ੍ਹਾਂ ਹੀ ਸੇਵਾ ਨਿਰੰਤਰ ਜਾਰੀ ਰਹੀ। ਤਾਂ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਦੱਸ ਦਿੰਦੇ ਹਾਂ ਹੁਣ ਕਿ ਇੱਥੇ ਜਿਹੜਾ ਪਹਾੜ 7 ਫੁੱਟ ਦਾ ਸੀ ਉਹਨੂੰ ਪੂਰਨ ਕੰਪਲੀਟ ਕਰ ਲਿਆ ਗਿਆ, ਤੁਸੀਂ ਦੇਖ ਸਕਦੇ ਹੋ ਲਗਾਤਾਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਬਹੁਤ ਵੱਡੀ ਹਿੰਮਤ ਹੈ ਇੱਥੇ ਨੌਜਵਾਨਾਂ ਦੀ, ਲਗਾਤਾਰ ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਨੇ ਬਹੁਤ ਵੱਡੀ ਹਿੰਮਤ ਦਿਖਾਈ। ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ, ਵੱਡਾ ਸਹਿਯੋਗ ਇਲਾਕੇ ਦੀਆਂ ਸੰਗਤਾਂ ਦਾ। ਇੱਥੇ ਜਿਹੜੇ ਮਿੱਟੀ ਲੈ ਕੇ ਪਹੁੰਚੇ ਨੇ ਉਹਨਾਂ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਕੀ ਨਾਂ ਜੀ ਤੁਹਾਡਾ? ਮੰਗਲ ਸਿੰਘ ਜੀ। ਕੀ ਕਹਿਣਾ ਚਾਹੋਗੇ, ਵੱਡੀ ਹਿੰਮਤ ਹੈ ਜਿਹੜੀ ਇਲਾਕੇ ਦੀਆਂ ਸੰਗਤਾਂ ਨੇ ਦਿਖਾਈ? ਸਾਡੇ ਨੌਜਵਾਨਾਂ ਨੇ ਬਹੁਤ ਤਗੜੀ ਹਿੰਮਤ ਦਿਖਾਈ, ਜਿਹਦੇ ਵਿੱਚ ਆਣ ਕੇ ਉਹਨਾਂ ਨੇ ਸਾਰਾ ਘਰ ਬਾਰ ਦਾ ਕੰਮ ਛੱਡ ਕੇ ਸੰਯੋਗ ਦਿੱਤਾ। ਤੁਸੀਂ ਬਣਨ ਵਿੱਚ ਬਹੁਤ ਤਗੜੀ ਮਿਹਨਤ ਕੀਤੀ, ਅਸੀਂ ਬਹੁਤ ਬਹੁਤ ਇਲਾਕੇ ਦੇ ਧੰਨਵਾਦੀ ਹਾਂ ਜਿਹਨਾਂ ਨੇ ਇਹ ਕੰਮ ਕੀਤੇ। ਪਰਮਾਤਮਾ ਚੜ੍ਹਦੀ ਕਲਾ ਕਰੇ ਇਹਨਾਂ ਸਿੰਘਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀ ਵੀਰ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ ਤੁਹਾਡੀ ਜੀ। ਤੁਹਾਡਾ ਕੀ ਨਾਮ ਜੀ? ਮੇਰਾ ਨਾਮ ਗੁਰਵਿੰਦਰ ਸਿੰਘ, ਹੈਪੀ ਪਿੰਡ ਨਨਵਲ ਜਿੰਦੜ ਤੋਂ। ਅਸੀਂ ਸਾਰੇ ਸੇਵਾਦਾਰ ਪਿੰਡੋਂ ਹਰ ਰੋਜ਼ ਟਰੈਕਟਰ ਟਰਾਲੀਆਂ ਦੇ ਮਿੱਟੀ ਦੇ ਬੋਰੇ ਭਰ ਕੇ ਲੈ ਕੇ ਇੱਥੇ ਆ ਕੇ ਪਹਾੜ ਤੇ ਧੂਸੀ ਬੰਨ ਤੇ ਸੇਵਾ ਕਰ ਰਹੇ ਹਾਂ। ਮੇਰੇ ਵੱਲੋਂ ਖਾਸ ਕਰਕੇ ਇੱਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅਪੀਲ ਹੈ ਕਿ ਇਹ ਜਿਹੜੀ ਧੂਸੀ ਸਾਡੇ ਪ੍ਰਤਾਪ ਸਿੰਘ ਕੈਰੋਂ ਜੀ ਨੇ ਬਣਵਾਈ ਸੀ, ਉਸ ਤੋਂ ਬਾਅਦ ਇਸ ਧੂਸੀ ਦੀ ਅੱਜ ਤੱਕ ਕਦੀ ਕੋਈ ਰਿਪੇਅਰ ਨਹੀਂ ਹੋਈ। ਅਸੀਂ ਆਪਣੇ ਮੁੱਖ ਮੰਤਰੀ ਕੋਲ ਇਹ ਮੰਗ ਕਰਦੇ ਹਾਂ ਵੀ ਖਾਸ ਕਰਕੇ ਸਾਡਾ ਇਹ ਬੇਟ ਦਾ ਇਲਾਕਾ ਆ ਜੋ ਇੱਥੇ ਵਾਰ ਵਾਰ ਹੜ੍ਹ ਆਉਂਦੇ ਨੇ ਅਤੇ ਪਹਾੜ ਪੈਂਦੇ ਨੇ, ਕਾਇੰਡਲੀ ਇੱਥੇ ਖਾਸ ਕਰਕੇ ਗੌਰ ਫਰਮਾਈ ਜਾਵੇ ਅਤੇ ਇਹ ਧੂਸੀ ਬੰਨ ਜਿਹੜਾ ਦੁਬਾਰਾ ਵਧੀਆ ਤਰੀਕੇ ਨਾਲ ਪੱਥਰ ਦਾ ਜਾਲ ਵਸਾ ਕੇ ਅਤੇ ਬਣਾਇਆ ਜਾਵੇ, ਜਿਹੜੇ ਘਰ ਬਰਬਾਦ ਹੋਣ ਤੋਂ ਬਚਣ, ਗਾੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਜਾਂ ਫਸਲਾਂ ਇਹ ਤਬਾਹ ਹੋਣ ਤੋਂ ਬਚਣ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਦੱਸਿਆ ਕਿ ਨੌਜਵਾਨਾਂ ਦੇ ਵੱਲੋਂ ਨਿਰੰਤਰ ਲਗਾਤਾਰ ਸੇਵਾ ਜਿਹੜੀ ਨਿਭਾਈ ਜਾ ਰਹੀ ਆ, ਔਰ ਨਾਲ ਹੀ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਕਿ ਪੱਥਰ ਦਾ ਜਾਲ ਵਿਛਾ ਕੇ ਤੁਸੀਂ ਬੰਨਾ ਹੋਰ ਜਿਹੜਾ ਮਜ਼ਬੂਤ ਕੀਤਾ ਜਾਵੇ ਕਿ ਇੱਥੇ ਇਲਾਕੇ ਦੇ ਵਿੱਚ ਤਬਾਹੀ ਨਾ ਹੋ ਸਕੇ। ਇੱਥੇ ਵੀਰ ਸਾਡੇ ਨਾਲ ਮੌਜੂਦ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਕਿਵੇਂ ਦੇਖਦੇ ਹੋ ਕਿ ਪਹਾੜ ਬਹੁਤ ਵੱਡਾ ਸੀ ਤਾਂ ਪੰਜਾਬੀਆਂ ਨੇ ਦਿਨ ਰਾਤ ਇੱਕ ਕਰਤੀ, ਤਾਂ ਉਸ ਪਹਾੜ ਨੂੰ ਪੂਰ ਲਿਆ? ਵੇਖੋ ਜੀ, ਇਹ ਤਾਂ ਪੰਜਾਬੀਆਂ ਦੀ ਦੇਣ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਨਾਨਕ ਲੇਵਾ ਸੰਗਤ ਹੈ, ਜਿੱਥੇ ਵੀ ਜਾਂਦੀ ਹੈ ਆਪਣਾ ਢਾਲ ਆਉਣ ਏਰੀਏ ਨੂੰ ਬੰਨ ਠੰਡ ਪਾਉਣ ਵਾਸਤੇ ਸੰਗਤ ਪਹਿਲਾਂ ਤੋਂ ਹੀ ਇਸੇ ਕੰਮ ਕਾਰਜ ਪੂਰੇ ਕਰਨੇ। ਪਹਿਲਾਂ ਪਿੱਛੇ ਲੋਹੀਆਂ ਵਾਲਾ ਏਰੀਆ ਸੀ, ਉਹਨੂੰ ਫਤਿਹ ਕੀਤਾ, ਹੁਣ ਆ 15 ਤਰੀਕ ਤੋਂ ਲੈ ਕੇ ਅੱਜ 20 ਤਰੀਕ ਹੋ ਗਈ ਹੈ, ਇੱਥੇ 4-5 ਦਿਨ ਤੋਂ ਇਹੀ ਕੰਮ ਚੱਲਦਾ ਸੀ। ਅੱਜ ਵੈਸੇ ਮੋਰਚਾ ਸਾਰੀ ਸੰਗਤ ਨੇ ਵੇਟ ਏਰੀਆ ਰਾਜੂ ਬਲਾ ਸ਼ਿਸ਼ਰਾ ਕੰਨ ਮਾਣ ਭੈਣੀ ਮੀਆਂ ਖਾਂ ਦੀ ਸੰਗਤ ਆ ਕੇ ਇਹ ਮੋਰਚਾ ਫਤਿਹ ਕਰ ਲਿਆ ਹੈ। ਜਗਤਪੁਰ ਦਾ ਬਹੁਤ ਵੱਡਾ ਬੰਨ ਸੀ ਜਿਹੜਾ ਪਾੜ ਦੁਨੀਆਂ ਨੂੰ ਪੂਰੇ ਏਰੀਏ ਨੂੰ ਬੇਟ ਏਰੀਏ ਨੂੰ ਵੀ ਪਾਣੀ ਨਾਲ ਡੋਬ ਛੜਿਆ ਸੀ, ਹੁਣ ਇੰਨਾ ਹੀ ਆ। ਇਹਨਾਂ ਲੋਕਾਂ ਦੀ ਹਿੰਮਤ ਦੀ ਦਾਦ ਨਹੀਂ ਦਿੱਤੀ ਜਾਂਦੀ। ਦੇਖਿਆ ਜਾਂਦਾ ਕਿ ਨੌਜਵਾਨ, ਜਿੱਥੇ ਕਿਹਾ ਜਾਂਦਾ ਸੀ ਕਿ 6ਵਾਂ ਦਰਿਆ ਵਗ ਗਿਆ ਨਸ਼ਿਆਂ ਦਾ, ਨਸ਼ੇ ਦੇ ਵਿੱਚ ਡੁੱਬ ਗਏ ਪੰਜਾਬੀ ਨੌਜਵਾਨ, ਦੂਜੇ ਪਾਸੇ ਕਿਹਾ ਜਾਂਦਾ ਸੀ ਮੋਬਾਈਲਾਂ ਦੇ ਵਿੱਚ ਬਿਜ਼ੀ ਹੋ ਗਏ, ਲੇਕਿਨ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਵੀ ਨੌਜਵਾਨ ਆ, ਉੱਧਰ ਬੋਰੀਆਂ ਲੈ ਕੇ ਵੀ ਜਾ ਰਹੇ ਆ। ਬਹੁਤ ਵੱਡਾ ਜਿਹੜਾ ਕਦਮ ਕਵਾਂਗੇ ਨੌਜਵਾਨਾਂ ਦਾ, ਮਿਹਨਤ ਕਵਾਂਗੇ ਕਿ ਵੱਡੀ ਮਿਹਨਤ ਨੌਜਵਾਨਾਂ ਨੇ ਕੀਤੀ ਆ, ਕਿਵੇਂ ਦੇਖਦੇ ਹੋ? ਇਹ ਤਾਂ 6ਵਾਂ ਦਰਿਆ ਚਲੋ ਸੱਚਾ ਦਰਿਆ ਵਗਦਾ ਨਸ਼ੇ ਦਾ ਜੀ, ਪਰ ਜਿਹੜੀ ਆਹ ਹਿੰਮਤ ਹੈ ਇਹ ਵੀ ਨੌਜਵਾਨਾਂ ਵਿੱਚ ਬੜੀ ਉਤਸ਼ਾਹ ਵਾਲੀ ਗੱਲ ਹੈ ਵੀ ਆਪਣਾ ਮੋਬਾਈਲ ਏਰੀਆ, ਜਿੱਦਾਂ ਲੋਕ ਮੋਬਾਈਲਾਂ ਵਿੱਚ ਬਿਜ਼ੀ ਸੀ, ਸਾਰਾ ਆਪਣਾ ਘਰ ਦਾ ਕੰਮ ਕਾਰ ਛੱਡ ਕੇ ਅੱਜ ਇਸ ਮੋਰਚੇ ਤੇ ਲੱਗੇ ਆ। ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝਣ ਡਿਆ, ਕਿਸੇ ਨੇ ਕੋਈ ਮੋਬਾਈਲ ਨਹੀਂ ਚਲਾਇਆ, ਕਿਸੇ ਨੇ ਕੋਈ ਵੀਡੀਓ ਨਹੀਂ ਬਣਾਈ ਇਹੋ ਜਿਹੇ ਹੁੰਦੇ ਜਿਹਦੇ ਦੀ, ਸਿਰਫ ਆਪਣੇ ਕੰਮ ਨੂੰ ਸੋਚਿਆ ਵੀ ਅਸੀਂ ਆਹ ਕੰਮ ਵਾਸਤੇ ਆਏ ਹਾਂ, ਉਹਨੇ ਪੂਰਾ ਕਰਕੇ ਹੀ ਜਾਣਾ ਵਾ। ਅਸੀਂ ਸਵੇਰੇ 10 ਵਜੇ ਦੇ ਉੱਤੇ ਆ ਕੇ ਟਰਾਲੀ ਲੈਣ 'ਚ ਲਾਈ ਆ, 3 ਤੋਂ ਉੱਤੇ ਟਾਈਮ ਹੋ ਗਿਆ ਮੇਰਾ, ਘੰਟਾ ਡੇਢ ਹੋਰ ਲੱਗ ਜਾਣਾ ਉੱਥੇ ਬੰਨ ਕੇ ਪਹੁੰਚਦੇ ਹਾਂ। ਅਜੇ ਨੰਬਰ ਨਹੀਂ ਲੱਗਾ ਸਕਦੇ, ਇੰਨੀ ਵੱਡੀ ਸੰਖਿਆ ਦੀ ਗਿਣਤੀ ਆ, ਪਿੱਛੇ 20-25 ਟਰਾਲੀ ਹੋਰ ਭਰੀਆਂ ਪਈਆਂ ਨੇ। ਇਸ
ਉਹਨੂੰ ਅਸੀਂ ਇਸ ਤਰੀਕੇ ਨਾਲ ਬੰਨ ਪਾਈਏ ਕਿ ਆਉਣ ਵਾਲੇ ਕੁਝ ਸਮੇਂ ਵਾਸਤੇ ਥੋੜ੍ਹਾ ਬਹੁਤਾ ਇਲਾਕੇ ਦਾ ਸੁਧਾਰ ਹੋ ਸਕੇ। ਇਸ ਪਾਸੇ ਪੰਜਾਬ ਦੇ ਏਰੀਏ ਦੇ ਜਵਾਨ ਨੌਜਵਾਨ ਜਿਹੜੇ ਜ਼ਿਲ੍ਹਾ ਗੁਰਦਾਸਪੁਰ ਦੇ ਆ ਸਾਰਿਆਂ ਨੇ ਹੀ ਆਪਣੀ ਮਿਹਨਤ ਕੀਤੀ ਆ, ਇਸੇ ਕਰਕੇ ਹੀ ਆਪੋ ਆਪਣੀ ਨੌਜਵਾਨ ਘਰਾਂ ਚੋਂ ਨਿਕਲੇ ਆ। ਉਹਨਾਂ ਨੇ ਆਪੋ ਆਪਣਾ ਦੇਖਿਆ ਗਿਆ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋਈ ਤੁਹਾਡੇ ਇਲਾਕੇ ਦੇ ਕਮਲਪ੍ਰੀਤ ਕਾਕੀ ਨੇ ਜਦੋਂ ਵੀਡੀਓ ਦੇਖੀ ਤਾਂ ਇਲਾਕੇ ਦੇ ਹਜ਼ੂਮ ਹੋ ਕੇ ਸੰਗਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੀ, ਕਿਵੇਂ ਦੇਖਦੇ ਹੋ ਕਾਕੀ ਦਾ ਉੱਪਰ? ਨਹੀਂ ਜੀ, ਕਮਲਪ੍ਰੀਤ ਕਾਕੀ ਦੀ ਬਹੁਤ ਵੱਡੀ ਦੇਣ ਆ ਇਸ ਏਰੀਏ ਨੂੰ ਜੀ। ਜਿਹੜਾ ਉਹਨਾਂ ਨੇ 5 ਦਿਨ ਤੋਂ ਪਹਿਲਾਂ ਕੰਮ ਸ਼ੁਰੂ ਕੀਤਾ ਸੀ, ਅੱਜ ਉਹਨਾਂ ਨੇ ਫਤਿਹ ਕਰ ਲਿਆ ਹੈ। ਉਹਨਾਂ ਦੇ ਇੱਕ ਬੁਲਾਰੇ ਆਵਾਜ਼ ਦੇ ਉੱਤੇ, ਕਾਲ ਦੇ ਉੱਤੇ ਪੂਰਾ ਏਰੀਆ ਗੁਰਦਾਸਪੁਰ ਅੰਮ੍ਰਿਤਸਰ ਤੋਂ ਲੋਕਾਂ ਨੇ ਮਿੱਟੀ ਲਿਆ ਕੇ ਸੁੱਟ ਦਿੱਤੀ ਹੈ, ਭਰੀ ਨਹੀਂ ਜਾਣ ਦੀ ਪਿੱਛੇ ਬੋਰੀਆਂ ਦੀ। ਜੇ ਭਰ ਵੀ ਦੇਣਾ ਕਿਤੇ ਹੁਣ ਮੈਂ ਆਲੇ ਦੁਆਲੇ ਸੁੱਟਣੀ ਪੈਣੀ ਹੈ। ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਇਹਨਾਂ ਦੱਸਿਆ ਕਮਲਪ੍ਰੀਤ ਸਿੰਘ ਕਾਕੀ ਨੇ, ਜਿਹੜੇ ਉਹਨਾਂ ਦੀ ਇਲਾਕੇ ਨੂੰ ਬੜੀ ਵੱਡੀ ਦੇਣ ਆ, ਕਿਉਂਕਿ ਇੱਥੋਂ ਮੈਸੇਜ ਲਾਇਆ ਜਾਂਦਾ ਜਿਸੇ ਤਰ੍ਹਾਂ ਹੀ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੁੰਦੀਆਂ ਤਾਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਜਾਂਦੀਆਂ। ਸੋ ਸਾਬਕਾ ਚੇਅਰਮੈਨ ਅਤੇ ਪਗੜੀ ਸੰਭਾਲ ਜੱਟਾ ਲਹਿਰ ਦੇ ਸਰਪ੍ਰਸਤ ਕਮਲਪ੍ਰੀਤ ਸਿੰਘ ਕਾਕੀ ਸਾਡਾ ਮੌਜੂਦ। ਮੇਰਾ ਉਹਨਾਂ ਦੇ ਪੈਰਾਂ 'ਤੇ ਵਾਰ ਵਾਰ ਨਮਸਕਾਰ ਕਰਨ ਦਿਲ ਕਰਦਾ ਕਿ ਜਿਹਨਾਂ ਨੌਜਵਾਨਾਂ ਨੂੰ ਪੰਜਾਬ ਵਿੱਚ ਅੱਤਵਾਦੀ ਕਿਹਾ ਗਿਆ, ਜਿਹਨਾਂ ਨੌਜਵਾਨ ਨਸ਼ੇੜੀ ਕਿਹਾ ਗਿਆ, ਅੱਜ ਉਹ ਪੰਜਾਬ ਦੇ ਨੌਜਵਾਨ ਵੇਖੋ ਆਪਣੇ ਸਿਰ 'ਤੇ ਬੋਰੀਆਂ ਰੱਖ ਰੱਖ ਕੇ ਅਤੇ ਇਹ ਬੰਨ ਪੂਰੇ ਇੱਕ ਬੰਨ ਨਹੀਂ ਦੋ ਬੰਨ ਪਹਿਲੇ ਪੂਰੇ ਤੀਜੇ ਬੰਨ ਨੂੰ ਇਹ ਪੂਰਨ ਆਏ ਆ। ਆਹ ਵੇਖੋ ਨੌਜਵਾਨ ਜਿਹੜੇ ਅੰਦਰ ਬੈਠੇ ਆ, ਇਹਨਾਂ ਜਾਲ ਹੈ ਨਹੀਂ ਸਾਡੇ ਕੋਲ, ਉੱਧਰ ਜਾਲ ਆ, ਸਾਨੂੰ ਸੰਗਤਾਂ ਕੋਲ ਜਾਲ ਨਹੀਂ। ਇਹਨਾਂ ਨੇ ਆਪਣੇ ਪੈਰਾਂ 'ਤੇ ਰੱਖ ਰੱਖ ਕੇ ਥੱਲੇ ਤੱਕ ਬੋਰੀਆਂ ਛੱਡ ਕੇ 20-20 ਫੁੱਟ 25-25 ਫੁੱਟ ਪਾਣੀ ਆ ਅਤੇ ਪੈਰਾਂ ਨਾਲ ਨੱਪ ਨੱਪ ਕੇ ਅਤੇ ਇਹ ਡਿਵੈਲਪ ਕੀਤਾ। ਮੈਂ ਨੌਜਵਾਨਾਂ 'ਤੇ ਜਿਹੜੇ ਨਮਸਕਾਰ ਕਰਦਾ, ਨੌਜਵਾਨ ਜਿਹੜੇ ਇੰਨਾ ਕੰਮ ਕੀਤਾ, ਪੰਜਾਬ ਦੇ ਨੌਜਵਾਨਾਂ ਦੀ ਮਿਹਨਤ ਤਾਂ ਜਿਹੜੀ ਇੱਥੇ ਖੇਤੀ ਹੁੰਦੀ ਆ, ਇਸ ਕਰਕੇ ਪੰਜਾਬ ਦੇ ਨੌਜਵਾਨ ਨੂੰ ਬਦਨਾਮ ਕੀਤਾ ਜਾ ਰਿਹਾ, ਨਾ ਇਹੋ ਜਿਹੀ ਕੋਈ ਗੱਲ ਨਹੀਂ। ਇਲਾਕੇ ਦੇ ਲੋਕਾਂ ਦਾ ਬਹੁਤ ਰਿਣੀ ਆ, ਬੜਾ ਮਸਰੂਫ ਆ ਇਲਾਕੇ ਦੇ ਲੋਕਾਂ ਨੇ, ਜਿਹੜੀ ਮੇਰੀ ਆਵਾਜ਼ 'ਤੇ ਇੰਨੀ ਵੱਡੀ ਗਿਣਤੀ ਵਿੱਚ ਆ। ਵੇਖੋ ਕਿੰਨੀ ਮਿੱਟੀ ਆ, ਕਿੰਨੇ ਨੌਜਵਾਨ, ਲੱਖਾਂ ਦੀ ਤਾਦਾਦ 'ਚ ਨੌਜਵਾਨ ਪਹੁੰਚੇ ਆ। ਉਹਨਾਂ ਸਾਰਿਆਂ ਨੌਜਵਾਨ ਧੰਨਵਾਦ ਕਰਨਾ ਕਿ ਤੁਸੀਂ ਸਾਰੇ ਨੌਜਵਾਨ ਸਾਡੀ ਆਵਾਜ਼ 'ਤੇ ਇੱਥੇ ਪਹੁੰਚੇ ਹੋ ਅਤੇ ਇਹ ਜਿਹੜੇ ਪਾੜ ਅਸੀਂ ਪੂਰ ਦਿੱਤੇ ਔਰ ਪੂਰੇ ਗਏ ਆ। ਮੈਂ ਜਿਹੜੇ ਲੋਕ ਹੜ੍ਹ ਪੀੜਤ ਹੋਏ ਨੇ, ਪਿੰਡਾਂ 'ਚ ਪਾਣੀ ਆਇਆ, ਮੈਂ ਉਹਨੂੰ ਇੱਕ ਸੰਦੇਸ਼ ਦੇਣਾ ਚਾਹਾਂਗਾ ਕਿ ਪੰਜਾਬ ਦੇ ਨੌਜਵਾਨ, ਸਾਡੇ ਇਲਾਕੇ ਦੇ ਨੌਜਵਾਨਾਂ ਨੇ ਇਹ ਬੰਨ ਪੂਰਤਾ ਔਰ ਅੱਜ ਤੋਂ ਬਾਅਦ ਇਹ ਪਾਣੀ ਜਿਹੜਾ ਆ ਪਿੰਡਾਂ ਵਿੱਚੋਂ ਨਿਕਲ ਜਾਵੇਗਾ। ਜਿਹੜਾ ਇਹ ਪਾੜ ਪੂਰਨ ਨਾਲ ਜਿਹੜਾ ਥੋੜ੍ਹਾ ਬਹੁਤਾ ਪਾਣੀ ਇਹਨਾਂ ਪਿੰਡਾਂ ਵਿੱਚ ਰਹਿ ਗਿਆ ਵੀ ਨਿਕਲ ਜਾਵੇਗਾ। ਔਰ ਇਹਨਾਂ ਲੋਕਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਤੁਸੀਂ ਵਧਾਈ ਦੇ ਪਾਤਰ ਹੋ, ਜਿਹੜੇ ਇੱਥੇ ਆਣ ਕੇ ਇੰਨਾ ਕੰਮ ਕਰਕੇ। ਇਹ ਜੇ ਸਰਕਾਰ ਇਕੱਲੀ ਕਰਦੀ ਤਾਂ ਇਹਨਾਂ ਕੋਲ 1-1.5 ਮਹੀਨਾ ਨਹੀਂ ਸੀ ਹੋਣਾ, ਪਰ ਨੌਜਵਾਨਾਂ ਨੇ ਜਾ ਕੇ ਜਿਹੜਾ ਵਿੱਚ 5-6 ਦਿਨਾਂ ਵਿੱਚ ਕੰਮ ਕਰਕੇ ਦਿਖਾ ਦਿੱਤਾ। ਇਹ ਕਰਕੇ ਉਹਨਾਂ ਜਿਹੜੇ ਪਿੰਡਾਂ ਵਿੱਚ ਲੋਕ ਜਿਹੜੇ ਹੜ੍ਹ ਨਾਲ ਪੀੜਤ ਨੇ, ਜਿਹੜੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰਦੇ ਨੇ ਕਿ ਸਰਕਾਰਾਂ ਦੇ ਕੰਮ ਸੀ ਪਰ ਸਾਡਾ ਹੋਇਆ ਕੀ, ਉਹਨਾਂ ਨੂੰ ਇਹ ਮੈਂ ਬੇਨਤੀ ਕਰਨੀ ਚਾਹੁੰਦਾ, ਹੁਣ ਤੁਹਾਨੂੰ ਡਰਨ ਦੀ ਲੋੜ ਕੋਈ ਨਹੀਂ, ਇਹ ਹੜ੍ਹ ਜਿਹੜੇ ਬੰਨ ਪੂਰੇ ਗਏ। ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਜਿਹੜਾ ਤੁਸੀਂ ਮੰਨ ਤੇ ਪਾੜ ਪਿਆ ਸੀਗਾ, 300 ਫੁੱਟ ਚੌੜਾ, 30 ਫੁੱਟ ਡੂੰਘਾ, ਜਦੋਂ ਇਹ ਪਾੜ ਪਿਆ ਸੀਗਾ 17 ਅਗਸਤ ਨੂੰ ਇਹਨੂੰ ਆਪਾਂ ਭਰਨਾ ਸ਼ੁਰੂ ਕੀਤਾ ਸੀਗਾ। ਸਾਨੂੰ ਕਿਹਾ ਗਿਆ ਕਿ ਬਈ ਇਹ 2-3 ਹਫ਼ਤੇ ਇਹਨੂੰ ਪਾੜ ਬਣਨ 'ਚ ਲੱਗਣੇ ਆ। ਠੇਕੇਦਾਰਾਂ ਨੇ ਆ ਕੇ ਕਿਹਾ, ਉਹਨਾਂ ਨੂੰ ਬੁਲਾਇਆ, ਸਾਡੇ ਮਹਿਕਮੇ ਦੇ ਅਧਿਕਾਰੀ ਸੰਗਤ ਸਾਡੇ ਕੋਲ ਆਏ, ਉਹਨਾਂ ਨੇ ਕਿਹਾ ਜੀ ਤੁਸੀਂ ਸਾਡੀ ਡਿਊਟੀ ਲਾਓ, ਅਸੀਂ ਇਹਨੂੰ ਪੂਰਾ ਕਰਾਂਗੇ। ਅਤੇ ਅੱਜ 3ਜਾ ਦਿਨ ਚੱਲਦਾ ਪਿਆ ਹੈਗਾ ਜਦੋਂ ਇਹਨਾਂ ਨੇ ਇਹ ਪਾੜ ਜਿਹੜਾ ਪੂਰਾ ਕਰਤਾ, ਰਿਕਾਰਡ ਟਾਈਮ 'ਚ ਪੂਰਾ ਹੋਇਆ ਹੈਗਾ। ਬਹੁਤ ਬੜੀ ਤ੍ਰਾਸਦੀ ਜਿਹੜੀ ਗੁਰਦਾਸਪੁਰ ਜ਼ਿਲ੍ਹੇ 'ਚ ਆਉਣ ਲੱਗੀ ਸੀਗੀ, ਉਹਨਾਂ ਨੇ ਇੱਕ ਵਾਰੀ ਡੱਕ ਲਈ ਹੈਗੀ, ਅਤੇ ਸਾਰੀ ਸਾਧ ਸੰਗਤ ਜਿੰਨੀ ਵੀ ਆਈ ਹੋਈ ਹੈ, ਮੇਰੇ ਹਜ਼ਾਰਾਂ ਦੀ ਗਿਣਤੀ 'ਚ ਆਈ ਹੈ, ਸਾਡੇ ਕੋਲ ਕੀ ਗਿਣਤੀ ਨਹੀਂ ਹੈਗੀ। ਇਹਨਾਂ ਨੇ ਦਿਨ ਰਾਤ ਸੇਵਾ ਕੀਤੀ, ਲੰਗਰ ਦੀ ਸੇਵਾ ਕੀਤੀ, ਮਿੱਟੀ ਦੀ ਸੇਵਾ ਕੀਤੀ, ਟਰਾਲੀਆਂ ਲੈ ਕੇ ਆਏ, ਆਪਣੇ ਤੇਲ ਨੂੰ ਨਾਲ ਲੈ ਕੇ ਆਏ, ਜਿਹੜਾ ਇਹਨਾਂ ਨੇ ਇੱਥੇ ਮਿੱਟੀ ਰਲ ਕੇ ਬੋਰਿਆਂ 'ਚ ਪਾ ਕੇ ਸੁੱਟੀ ਹੈ। ਲਗਭਗ 2.5 ਲੱਖ ਬੋਰੀ ਜਿਹੜੀ ਹੈਗੀ ਇਹਨਾਂ ਨੇ ਇੱਥੇ ਪਾਈ ਹੈਗੀ, ਅਤੇ ਮੈਂ ਸਾਰਿਆਂ ਦਾ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਇਹਨਾਂ ਦਾ ਧੰਨਵਾਦ ਕਰਦਾ। ਮੇਰੇ ਸਾਰੇ ਜਿਹੜੇ ਮਹਿਕਮੇ ਸੀਗੇ, ਭਾਵੇਂ ਪੁਲਿਸ ਵਿਭਾਗ ਹੋਵੇ, ਡਰੇਨੇਜ ਵਿਭਾਗ ਹੋਵੇ, ਪੰਚਾਇਤੀ ਵਿਭਾਗ ਹੋਵੇ, ਸਾਰਿਆਂ ਨੇ ਦਿਨ ਰਾਤ ਇੱਕ ਕੀਤੀ, ਅਤੇ ਜੇ ਸਾਰਿਆਂ ਦੀ ਸਹਿਯੋਗ ਨਾਲ, ਮਦਦ ਨਾਲ ਜਿਹੜਾ ਇਹ ਪਾੜ ਬਣਿਆ ਗਿਆ ਹੈਗਾ। ਅਤੇ ਸਾਨੂੰ ਇਹੀ ਆਸ ਹੈ, ਰੱਬ ਨਾ ਕਰੇ ਕਦੇ ਇੱਦਾਂ ਦੀ ਤ੍ਰਾਸਦੀ ਪੰਜਾਬ 'ਤੇ, ਸਾਡੇ ਜ਼ਿਲ੍ਹੇ 'ਤੇ ਕਦੇ ਵੀ ਆਏ। ਇੱਕ ਆਸ ਇੱਕ ਬਣ ਗਈ ਹੈ ਕਿ ਜੇ ਸਾਡੇ ਨਾਲ ਸਾਰੀ ਸੰਗਤ ਨਾਲ ਹੈ, ਸਾਰੇ ਰਲ ਮਿਲ ਕੇ ਕੰਮ ਕਰਾਂਗੇ, ਕਿਸੇ ਵੀ ਤਰ੍ਹਾਂ ਦੀ ਮੁਸੀਬਤ ਨੂੰ ਅਸੀਂ ਜਿਹੜਾ ਇਸ ਤਰ੍ਹਾਂ ਨੇਪਰੇ ਚਾੜ ਸਕਦੇ ਹੈਗੇ, ਉੱਤੇ ਫਤਿਹ ਹਾਸਲ ਕਰ ਸਕਦੇ ਹਾਂ। ਇਸ ਕਰਕੇ ਮੈਂ ਸਾਰਿਆਂ ਦਾ ਤਹਿ ਦਿਲੋਂ ਪੂਰੇ ਪ੍ਰਸ਼ਾਸਨ ਵੱਲੋਂ ਇਹਦਾ ਧੰਨਵਾਦ। ਮੈਂ DC ਸਾਹਿਬ ਮੇਰੇ ਤੋਂ ਪਹਿਲਾਂ ਬੋਲ ਚੁੱਕੇ, ਇਹ ਸਾਡੀ ਟੀਮ ਹੈਗੀ ਹੈ ਪੂਰੀ, ਜਿਸ ਦਿਨ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਸੀ, ਝੰਡਾ ਲਹਿਰਾ ਰਹੇ ਸੀ, ਉਸੀ ਟਾਈਮ ਸਾਨੂੰ ਇਹ ਇਨਫੋਰਮੇਸ਼ਨ ਆ ਗਈ ਸੀ। ਉੱਥੋਂ ਅਸੀਂ ਦੋਨੋਂ ਹੀ ਅਫਸਰ ਉੱਥੇ ਮੌਕੇ 'ਤੇ ਪਹੁੰਚੇ ਸੀ, ਉੱਥੋਂ ਹੀ ਸਟ੍ਰੈਟੇਜੀ ਬਣਾ ਕੇ ਅਸੀਂ ਪਹਿਲਾਂ ਤਾਂ ਉਹਦਾ ਇੱਕ ਉਹ ਸੰਗਿਆਨ ਲਿੱਤਾ ਕਿ ਕਿੰਨਾ ਕੁ ਪਾੜ ਪਿਆ, ਕਿੰਨੀ ਮੁਸੀਬਤ ਹੈ। ਜਦੋਂ ਅਸੀਂ ਦੇਖਿਆ ਸੀ ਤਾਂ ਮੁਸੀਬਤ ਕਾਫੀ ਜ਼ਿਆਦਾ ਸੀ, ਬਟ ਕਈ ਅਨੁਮਾਨ ਲਗਾਏ ਗਏ ਕਿ 15 ਦਿਨ ਦੇ ਵਿੱਚ ਹੋ ਸਕਦਾ ਹੈ, ਇਹਨੂੰ 20 ਦਿਨ ਲੱਗ ਸਕਦੇ ਹਨ, ਬਟ ਜਿਸ ਤਰ੍ਹਾਂ
ਉੱਤੇ ਹੀ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ ਭਾਵੇਂ ਮਿੱਟੀ ਹੋ ਟਰੋਲੀ ਹੋ ਟੈਕਨੀਕਲ ਅਸਿਸਟੈਂਟਸ ਹੋ ਉਹਨਾਂ ਨੂੰ ਮਸ਼ੀਨ ਕਰੇਨ ਵਾਲੀ ਟਰੋਲੀਆਂ ਚਾਹੀਦੀ ਸੀ ਜੇ ਸੀ ਬੀ ਮਸ਼ੀਨਾਂ ਚਾਹੀਦੀ ਸੀ ਸਾਡੇ ਗਰੁੱਪ 'ਤੇ ਇਹ ਮੈਸੇਜ ਲਗਾਤਾਰ ਆ ਰਹੇ ਸੀ ਬਟ ਕਿੱਥੇ ਕੋਈ ਕਮੀ ਨਹੀਂ ਹੋਈ ਔਰ ਇੰਨੇ ਡਿਸਿਪਲਿਨ ਨਾਲ ਇਹ ਕੰਮ ਕੀਤਾ ਹੈ ਮੈਨੂੰ ਲੱਗਦਾ ਹੈ ਕਿ ਜੇਕਰ ਲੋਕਾਂ ਦੇ ਵਿੱਚ ਆਪ ਡਿਸਿਪਲਿਨ ਨਹੀਂ ਹੁੰਦਾ ਅੱਜ ਇਹ ਟਾਸਕ ਇੱਥੇ ਅਚੀਵ ਨਹੀਂ ਹੋ ਸਕਦਾ ਸੀ ਇਹਨਾਂ ਨੇ ਇੱਕ ਚੇਨ ਬਣਾ ਕਰ ਇੰਨੀ ਵੱਡੀ ਤਰਾਸੀ ਨੂੰ ਟਾਲਤਾ ਅਤੇ ਅੱਜ 3 ਦਿਨ ਦੇ ਵਿੱਚ ਹੀ ਇੰਨਾ ਵੱਡਾ ਜਿਹੜਾ ਪਹਾੜ ਸੀਗਾ ਇਹਨੂੰ ਭਰਤਾ ਔਰ ਤੁਸੀਂ ਆਰਾਮ ਨਾਲ ਜਾ ਸਕਦੇ ਹੋ ਉੱਥੋਂ ਆ ਸਕਦੇ ਹੋ ਵਾਪਸ ਹੁਣ ਅੱਗੇ ਦਾ ਜਿਹੜਾ ਕੰਮ ਹੈਗਾ ਉਹ ਵੀ ਹਲੇ ਬਾਕੀ ਹੈਗਾ ਬਟ ਆਹ ਜਿਹੜੀ ਇਹ ਇਹਨਾਂ ਨੇ ਫਤਿਹ ਬੁਲਾਈ ਹੈ ਇਹ ਬਹੁਤ ਹੀ ਚੰਗੀ ਗੱਲ ਹੈ ਮੈਨੂੰ ਲੱਗਦਾ ਬੜਾ ਇਤਿਹਾਸਿਕ ਇਹਨਾਂ ਨੇ ਕੰਮ ਕੀਤਾ ਹੈ ਇਸ ਦੇ ਲਈ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇੱਕ ਮਸ਼ੀਨਰੀ ਹੈਗੇ ਲੋਕਾਂ ਦੀ ਵਿਲ ਪਾਵਰ ਇੰਨੀ ਸਟਰੋਂਗ ਸੀਗੀ ਉਹਨਾਂ ਨੇ ਆਪ ਇਹ ਚੀਜ਼ ਕਰਕੇ ਦਿੱਤੀ ਹੈ ਤਾਂ ਇਸ ਕਰਕੇ ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਔਰ ਇਸ ਚੀਜ਼ ਦੇ ਸਾਰੇ ਹੀ ਵਧਾਈ ਦੇ ਪਾਤਰ ਤਾਂ ਹੁਣ ਇਲਾਕੇ ਦੇ ਲੋਕਾਂ ਨੂੰ ਕਿਤੇ ਘਬਰਾਉਣ ਦੀ ਲੋੜ ਨਹੀਂ ਜੋ ਚਿੰਤਾ ਸੀ ਉਹ ਵੀ ਖਤਮ ਹੋ ਜਾਵੇਗੀ ਕਿਉਂਕਿ ਧੁੱਸੀ ਬੰਨ ਤੇ ਪਿਆਸ ਸਭ ਤੋਂ ਵੱਡਾ ਪਹਾੜ ਜਿਹੜਾ ਹੁਣ ਪੰਜਾਬੀਆਂ ਨੇ ਘੂਰ ਦਿੱਤਾ ਹੁਣ ਤੱਕ ਦੇ ਲਈ ਇੰਨਾ ਹੀ ਨਵੀਂ ਅਪਡੇਟ ਜਲਦ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਣੇ ਸਹਿਯੋਗੀ ਵੀਰ ਦੇ ਨਾਲ ਮੈਂ ਜਤਿੰਦਰ ਸੋਢੀ KRT ਨਿਊਜ਼ ਗੁਰਦਾਸਪੁਰ